चनाल जी देंदी पी है झाड़ू, झाड़ू दे लेंदी है, साफ सफाई कर लेंदी, फिर रोटियां बनावेगी। और सिलेंडर नु भी आज लैके जाना शहर, इन चल के जाना बनवाना। जिस टाइम कड़ियां लैके गए ना, इन नाल ही लैके जावांगे, तो उत्थों जाना जिंदे को गैस बराई सी ना, उनके को फिटिंग करा के जी ना आ जाए। और जेड़े दिन मिस्त्री लाया ना एक सैडल जेड़ना, क्योंकि उन्हें दिन दरवाजे से जेड़ना दो पल्ले हैं ना, एक पल्ला जेड़ना इधरली साइड लवा लेना, इधरली साइड वाले एक पल्ला पट के इतने दीवार उसार के जेड़ना प्लस्तर कर लवेंगे, तो एक पल्ला जेड़ना रह जाएगा। और इधरला असी लोहे वाला दरवाजा रखे हुआ ना, जो बर्थी मुकम्मल होगी ना घर दी, वाशरूम वगैरह उच्चा हो गया, तो दरवाजा जेड़ना पिछली साइड वाल जेड़ना है लोहे का दरवाजा जेड़ना असी रखना भी, ताकि जो कोई डंगर वगैरह जेड़ना माझ या कोई एह जी जेड़ दूर रख लेने ना, तो पट्ठे वगैरह जेड़ लियान वास्ते, क्योंकि हुण तो रस्ता आया थोड़ा जो उत्थों किन्ना प्यारा लग रहा, क्योंकि पहले तो जेड़ धुंद च कोई चीज़ जेड़ी ना नज़र ही नहीं आती है, लेकिन अज बहुत ही प्यारा लग रहा पिंड। बिस्मिल्लाहिर्रहमानिर्रहीम, अस्सलाम वालेकुम, गुड मॉर्निंग, सुबह बखैर। और कल काम भी काफ़ी सारे जन रह गया, कल शटर नहीं जेन वो भी बनवाना सी, लोहे चादर से जन टोटा लै के पेज वगैरह जेन दीवार ना वो भी बिड़ाने आने, दूसरा जेन है कड़ियाँ वगैरह ला के ये वाली जी सेल करके, फिर जेन कुछ और पैसे पा के तो अली कड़ियाँ भी जेन नवी लैनिया, पिछे जेन रह जाने सिर्फ दो गाडर से चार कड़ियाँ, वो भी जेन इंशाल्लाह जमा करके तो भी लैवेंगे। तो टैलों की जेन परेशानी कोई नहीं, कुछ टैलों जैलियाँ पई हुई हैं, मतलब तकरीबन जो 150 टैल है बन जानी, कोई 250-300 टैल तकरीबन तकरीबन ये बन जानी है, तो कुछ जी इधर पईया टैलों तो तकरीबन जी ना पूरी हो जाएगियाँ, लेकिन जेना अच्छ सब तो पहले शटर का भी जेना काम करना, कल फिर फौतकी होगी उधर चला गया अचानक, इस करके सारे काम जेना रह गए, लेकिन इंशाल्लाह आज जेने वाले कंप्लीट करेंगे। और शनाद ने कपड़े सारे सुकने जेने दोबारा पा ले। जी बिस्मिल्लाहिर्रहमानिर्रहीम, अस्सलाम वालेकुम, सारे बना भैया ने सुबह बखैर, तो मैं जड़ियां सारे कपड़े जेने फिर सुकने पा देते, कोई नहीं हवा लगदी रही ना तो सूख जासे। हां ओके जेने नाग इंतजार सी रोज धूप दा करने है, लेकिन धूप कोई निकलदी। हां जी एना कोई शक तो कपड़े सेक ले विंदन जेड़े ना बच्चियां दे बाहर आ जेड़े ना सूख जांदे। हां छोटे छोटे कपड़े जेने ना सेक ले लगदी रस कोई सूख जासन, बाकी ने जेने कुछ कपड़े रह गए उन जेने नाग ते सेक लवा ले सा, ਸਾਡੇ ਤਾਂ ਅੱਗ ਤਾਂ ਨਹੀਂ ਸੁੱਕਣੇ, ਬਾਕੀ ਇਹਨਾਂ ਛੋਟੀਆਂ ਕਾਕੀਆਂ ਜਿਹੜਾ ਨਾ ਕੋਈ ਸੇਕ ਲੈਣੀ ਅੱਗ ਤੇ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਅਸਲਾਮ ਸਰ ਜੀ ਅੰਦਰ ਬਵੋ, ਠੰਡ ਬਹੁਤ ਆ। ਇਹ ਆ ਮੈਂ ਨਾ ਜਿਹੜੀ ਨਾ ਖਾਲੀ ਹਾਂ ਤੇ ਸਵੇਰ ਸਵੇਰ ਬੂਟ ਜਿਹੜਾ ਨਾ ਪਾਲਿਸ਼ ਕਰ ਲੈਂਦਾ, ਐ ਵੈਸੇ ਹੀ ਜਿਹੜਾ ਨਾ ਮੈਨੂੰ ਲੱਗਦਾ ਖਾਲੀ ਜਿਹੜੀ ਨਾ ਜਾੜੀ ਜੀ ਫੁੱਟੀ ਖੜਤੀ ਆ, ਬੂਟੇ ਨਾਲ ਇਹਦੇ ਫੁੱਲ ਵਗੈਰਾ ਜਿਹੜਾ ਨਾ ਹੀ ਲੱਗਣ ਲੱਗੇ, ਉਹ ਜਿਹੜੇ ਵਿੱਚ ਕੋਈ ਖਾਲੀ ਸ਼ਾਖਾ ਨਹੀਂ ਫੁੱਟਦੀਆਂ, ਮੈਨੂੰ ਲੱਗਦਾ ਉਹ ਹੀ ਸ਼ਾਖਾ ਫੁੱਟ ਰਹੀਆਂ ਨੇ, ਇਹਨਾਂ ਦੇ ਫੁੱਲ ਵਗੈਰਾ ਕੋਈ ਨਹੀਂ ਲੱਗਣਾ, ਚਲੋ ਖੂਬਸੂਰਤ ਤਾਂ ਲੱਗ ਹੀ ਰਹੇ ਨੇ, ਫੁੱਟ ਰਹੇ ਨੇ। ਔਰ ਅੱਜ ਬੱਦਲ ਜਿਹੜਾ ਨਾ ਹੈ ਸਵੇਰ ਸਵੇਰ ਕਾਫੀ ਸਾਰਾ, ਮੈਂ ਸਵੇਰ ਸਵੇਰ ਜੇ ਕੜੀਆਂ ਤੇ ਉੱਪਰ ਛਾਪਰ ਵਗੈਰਾ ਜੇ ਲਾਉਣ ਲੱਗਿਆ ਸੀ, ਲੇਕਿਨ ਮੈਂ ਆਖੇ ਜਿਹੜਾ ਕੁਛ ਇੰਤਜ਼ਾਰ ਕਰ ਲਈ, ਸ਼ਾਇਦ ਬਾਰਿਸ਼ ਆ ਸਕਦੀ ਆ, ਹੈਂ ਉਸ ਤੋਂ ਬਾਅਦ ਜਿਹੜਾ ਮੈਂ ਲੈ ਜਾਵਾਂਗੇ ਇਹਨਾਂ ਨੂੰ ਸ਼ਹਿਰ, ਔਰ ਦੇਖਾਂਗੇ ਕਿੰਨੇ ਦੀ ਸੇਲ ਹੁੰਦੀਆਂ ਤੇ ਨਾਲ ਹੋਰ ਪੈਸੇ ਜੇ ਇਹਨਾਂ ਕਿੰਨੇ ਪਾਣੇ ਪੈਂਦੇ ਨੇ। ਹਾਂ ਚਲੋ ਸਹੀ ਹੈ, ਹੁਣ ਮੈਂ ਵੀ ਜਾਣਾ ਜਾ ਕੇ ਝਾੜੂ ਲਾਣਾ, ਝਾੜੂ ਕੋਈ ਨਾ ਕੋਕ ਸਾਥ ਪਹਿਲੇ ਜਿਹੜਾ ਨਾ ਬੱਚਿਆਂ ਨਾਲ ਕਿਸੇ ਨਾਸ਼ਤਾ ਕਰਨਾ, ਸੁਬਹ ਨਾ ਸਾਥ ਪਹਿਲੇ ਬੱਚਿਆਂ ਨਾਲ ਨਾਸ਼ਤਾ ਕਰਾਇਆ, ਉਸ ਤੋਂ ਬਾਅਦ ਜਿਹੜਾ ਨਾ ਝਾੜੂ ਲਾਸਾ, ਕੋਕ ਬੱਚਿਆਂ ਦੀ ਜ਼ਿਆਦਾ ਅੱਗੋਂ ਪਿੱਛੇ ਮੇਰੀ ਨਹੀਂ ਚੱਲਦੀ ਪਈ। ਚਲੋ ਸਹੀ ਹੈ, ਸੁਬਹ ਨਾ ਸੁਬਹ ਯਾਰ ਤੇ ਜਿਹਨੇ ਨਾਸ਼ਤਾ ਬਣਾ ਦਿੱਤਾ, ਹੁਣ ਝਾੜੂ ਲਾ ਲੈ ਸਾ ਤਾਂ ਬਰਤਨ ਧੋ ਲੈ ਸਾ। ਚਲੋ ਠੀਕ ਹੋ ਗਿਆ, ਤੇ ਹੁਣ ਜਾਣਾ ਨਾ ਸਭ ਤੋਂ ਪਹਿਲੇ ਮੈਂ ਵੀ ਝਾੜੂ ਲਾ ਲੈਣੀ ਆ, ਬਰਤਨ ਧੋ ਲੈਣੀ ਆ। ਚਲੋ ਝਾੜੂ ਲਾਓ ਤੁਸੀਂ ਤੇ ਮੈਂ ਵੀ ਜਾਣਾ ਕੁਛ ਕੰਮ ਵਗੈਰਾ ਜਾਣਾ, ਗਾਰਡਨ ਵਿੱਚ ਝਾੜੂ ਵਗੈਰਾ ਜਾਣਾ ਲਾਣ ਵਾਲਾ। ਔਰ ਆਲੂ ਵੀ ਜਿਹੜੇ ਦੇਖਣ ਕੱਲ੍ਹ ਜਿਹੜੇ ਉੱਧਰੋਂ ਅੱਬੂ ਹੋਰ ਵਾਲੇ ਆਲੂ ਪਾਟ ਕੇ ਦੇਖਿਓ, ਮਾਸ਼ਾਅੱਲਾ ਜਿਹੜੇ ਵੱਡੇ ਵੱਡੇ ਉਹ ਅਸਲ ਤੇ ਉਸੀ ਜ਼ਮੀਨ ਦੇ ਵਿੱਚ ਨਾਲ ਰੇਤਲੀ ਜਗ੍ਹਾ ਤੇ ਸੀ, ਲੇਕਿਨ ਇੰਨੇ ਇੰਨੇ ਤੇ ਜਿਹੜੇ ਨੇ ਵੀ ਵੇਖੇ ਨੇ ਮੈਂ ਉਹ ਖੋਤੇ, ਲੇਕਿਨ ਫਿਲਹਾਲ ਜਿਹੜੇ ਇਹਨਾਂ ਨੂੰ 15-20 ਦੇ ਅੰਤ ਕਰ ਜਿਹੜੇ ਨਾ ਪੱਟਾਂਗੇ ਇਹਨਾਂ ਤੇ, ਦੇਖਾਂਗੇ ਕਿੰਨੇ ਕਾਲੂ ਜਿਹੜੇ ਨਿਕਲਦੇ ਨੇ, ਅਗਰ ਤਜਰਬਾ ਕਾਮਯਾਬ ਹੋਇਆ ਤਾਂ ਅਗਾਂ ਨੂੰ ਫਿਰ ਜਿਹੜੇ ਇੱਥੇ ਜ਼ਮੀਨ ਦੇ ਅੰਦਰ ਜਿਹੜੇ ਨਾ ਕਾਫੀ ਸਾਰੇ ਗੱਡਾਂਗੇ, ਇਹਦਾ ਮਤਲਬ ਜਿਹੜੇ ਨਾ ਤਕਰੀਬਨ 3-4 ਮਣ ਨਿਕਲੇ ਆਉਣ, ਸਾਲ ਪੂਰਾ ਨਾ ਖਤਮ ਹੋਣ, ਇਸ ਕਰਕੇ ਜਿਹੜੇ ਨਾ ਇੱਥੇ ਜਿਹੜੇ ਨਾ ਸਾਰੀ ਜਗ੍ਹਾ ਜਿਹੜੀ ਨਾ ਤੰਦੂਰਾਂ ਦਾ ਸੀਜ਼ਾ ਲਾ ਕੇ, ਉਸ ਤੋਂ ਬਾਅਦ ਜਿਹੜੇ ਸੰਤ ਸਾਰੇ ਆਲੂ ਜਿਹੜੇ ਨਾ ਗੱਡ ਦੇਣੇ ਨੇ, ਲੇਕਿਨ ਉਮੀਦ ਹੈ ਇੱਥੇ ਵੀ ਜਿਹੜੇ ਨਾ ਕਾਫੀ ਸਾਰੇ ਆਲੂ ਜਿਹੜੇ ਨਾ ਲੱਗੇ ਹੋਏ ਹੋਣਗੇ। ਔਰ ਅੱਜ ਫਿਰ ਜਿਹੜੇ ਨਾ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਮਾਸ਼ਾਅੱਲਾ ਨਹੀਂ ਨਹੀਂ ਐਡੇ ਛੋਟੇ ਵੀ ਨਹੀਂ ਨੇ, ਵੱਡੇ ਵੱਡੇ ਹੀ ਆਲੂ ਜਿਹੜੇ ਲੱਗਣਗੇ। ਅਸਲ ਤੇ ਮਸਲਾ ਇਹ ਆ ਕਿ ਇਹ ਜ਼ਮੀਨ ਜਿਹੜੀ ਨਾ ਟੱਪ ਦੇ ਵਿੱਚ ਕਾਫੀ ਸਾਰੀ ਜਿਹੜੀ ਨਾ ਹਾਰਡ ਹੋ ਗਈ ਆ, ਨਰਮ ਜ਼ਮੀਨ ਜਿੰਨੀ ਹੋਵੇ ਨਾ ਉਨੇ ਜ਼ਿਆਦਾ ਜਿਹੜੇ ਨਾ ਆਲੂ ਵੱਡੇ ਜਿਹੜੇ ਨਾ ਬਣਦੇ ਨੇ। ਅਸਲ ਇਹ ਹੋ ਗਈ ਜ਼ਮੀਨ ਹਾਰਡ, ਕਿਉਂਕਿ ਪਾਣੀ ਵਿੱਚ ਪਾ ਦਿੰਦੇ ਤਾਂ ਬਾਅਦ ਵਿੱਚ ਜਿਹੜਾ ਨਾ ਹਾਰਡ ਚਾਪੜ ਜਿਹੜਾ ਨਾ ਵੱਜ ਜਾਂਦਾ, ਅਤੇ ਜ਼ਮੀਨ ਜਿਹੜੀ ਹੁੰਦੀ ਉਹ ਹੁੰਦੀ ਕਾਫੀ ਸਾਰੀ ਜਿਹੜੀ ਨਰਮ, ਥੱਲੇ ਤਿੱਕਰ ਜਿਹੜੇ ਆਲੂ ਚਲੇ ਜਾਂਦੇ ਨੇ, ਜੜ੍ਹਾਂ ਚਲੀਆਂ ਜਾਂਦੀਆਂ, ਇਹ ਥੱਲੋਂ ਵੀ ਪਲਾਸਕਟ ਆ ਗਿਆ, ਥੱਲੋਂ ਹੀ ਹੋਲ ਕੋਈ ਨਹੀਂ ਰੱਖਿਆ ਹੋਇਆ, ਅਤੇ ਉੱਪਰੋਂ ਜਿਹੜਾ ਪਲਾਸਕਟ ਆ ਗਿਆ, ਇਸ ਕਰਕੇ ਆਲੂਆਂ ਦਾ ਸਾਈਜ਼ ਜਿਹੜਾ ਨਾ ਛੋਟਾ ਰਹਿ ਗਿਆ, ਜ਼ਮੀਨ ਨਰਮ ਨਹੀਂ ਹੋਈ।
और मैं भी बहर आ गया और अज इस जाना दरखत का भी जाना खड्डा बनाना ताकि इन जाना पानी वगैरह जाना लाया करिए। तकरीबन गर्मियां ला दू पानी ही कोई नहीं लाया उमें खड्डा जाना पूरे होया इनका खड्डा जाना बना के वो बाल्टी दो बाल्टी जाना पानी भी जाना इन पाने ताकि जाना गर्मियों तक ज़्यादा तो ज़्यादा जाना ग्रो करे और इतने जाना ठंडी छां हो हाँ जी। तो झाड़ू जाना सारा देता तो शनाज भी पकाती पी है रोटी मैंने आटा जाना गूंदी पी है और रोटी खा के तेन शाला सोने लाने याद करके दुकान जाना ये खोलने हैं और सिलेंडर भी अज लैके जाना शहर इनू चल के जाना बनवाना जिस टाइम कड़ियाँ लैके गए ना इनू नाल ही लैके जावे तो उतु जाना जिंद को गैस बराई से ना उनके को फिटिंग करा के जी ना जावे फिर परेशानी नहीं बनेगी क्योंकि हो सकता इस पैं पर जाना कोई मसला हो रूटर कोई मसला हो किसी जी जगह तू जिमें ही हो हल करके दे देवे उनके को जाना बाइक बनवा के जाना लै आवे क्योंकि इन्होंने उजार वगैरह उन्होंने खुद देना हो सकता शायद साढ़े को जो सही इनकी फिटिंग ना हुई हुई हो भी जो नाले लै जावे जिस टाइम कड़ियाँ लै जावे तेन नाले लैके जावे अज अनुमान तो कमरे की जाना सैटिंग वगैरह जी करनी सी लेकिन जो टाइम वगैरह जो नहीं लग्या मंजे जन इतों हटा लेने इस तरह करके कोई सैटिंग वगैरह जी नहीं करा वाली यह भी जी शायद टाइम करके अब जाना कल भी जिस टाइम कड़ियाँ वगैरह लाइनियाँ तो घंटा की दुकान बंद कर लवेंगे तो सारी जी सैटिंग वगैरह जी नाल नाले भी कर लवेंगे। शनाज भी दें भी है झाड़ू झाड़ू दे लेंदी साफ सफाई कर लेंदी फिर रोटियां बनावेगी अरे आज चलो तो किचन च बो आग बाल रही है चलो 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 शाबाश शाबाश चलो हाँ हाँ इन काम चेक करो गूटी लाई फिर दी चल जा बूट चाक के लिया टोपी भी चाक के लिया शाबाश इन पहले टोपी करा दे बूट ही करा दे पहना दे और जेड़े दिन मिस्त्री लाया ना एक सैडल जेड़ना क्योंकि उन्हें दिन दरवाजे दे जेड़ना दो पल्ले हैं ना एक पल्ला जेड़ना इधरली सैड वाल लवा लेना इधरली सैड वाले एक पल्ला पट के इतने दीवार उसार के जेड़ना प्लस्तर कर लवेंगे तो एक पल्ला जेड़ना रह जाएगा वो इस करके क्योंकि इतने जेड़ना नाल कोई छोटी जी अलमारी जेड़ना होर बनवा लवेंगे ताकि इतने जेड़ना कोई चीज़ जेड़ना होर जोड़ लवेंगे सही नहीं एक पल्ला जेड़ने करवा लवेंगे या फिर इंज करांगे ना इंज ही हिसाब लावेंगे बई ए वाला जे किचन तो शायद दरवाजा पूरा ही ना आवे भी ए वाला दरवाजा किचन ला लवेंगे तो इतों कने एक पल्ला जेड़ना लिया के ना वह तकरीबन रीना तीन चार हज़ार का वह वाला इतने बंदा लवा लवे तो इधरली साइड तो इस करके जगह जेड़ना बचाने की कोशिश कर रहे ताकि जेड़ना एक पल्ला जेड़ा ना एक पल्ला उस जगह बंद हो जाएगी ना तो उत्थे छोटिया छोटिया अलमारियां बना लवेंगे ताकि जेड़ना नलकियां वगैरह जी बारे च रखे ना इधर जी नाल जुड़ जाएंगे या कोई चीज़ होर जेड़ना जोड़ लवेंगे और चार खाने जेड़ना इतने उपली साइड पर भी जेड़ना बना लेने दरवाजे दूसरी साइड से इतने जेड़ना कोई ना कोई चीज़ रखने वास्ते जेड़ना तो दुकान वैसे एक ताका भी जेड़ना बहुत आ और इधला असी लोहे वाला दरवाज़ा रखे हुआ ना जो बर्थी मुकम्मल होगी ना घर दी वाशरूम वगैरह उच्चा हो गया तो दरवाज़ा जेड़ना पिछली साइड वाल जेड़ना वाला लोहे का दरवाज़ा जेड़ना असी रखना भी ताकि जेड़ा कोई डंगर वगैरह जेड़ना मझ या कोई यहोजी जेड़ डोर रख लें ना
ਤੇ ਪੱਠੇ ਵਗੈਰਾ ਜਿਹਨ ਲਿਆਣ ਵਾਸਤੇ ਕਿਉਂਕਿ ਹੁਣ ਤੋਂ ਰਸਤਾ ਆਇਆ ਥੋੜਾ ਜਿਹਾ ਉੱਥੋਂ ਬੈਕ ਸਾਈਡ ਤੋਂ ਲੇਕਿਨ ਜਿਹਨ ਉਹ ਕਿਸੇ ਟਾਈਮ ਹੀ ਉੱਥੇ ਜਿਹਨ ਘਰ ਬਣ ਸਕਦਾ ਤਾਂ ਉਹ ਰਸਤਾ ਜਿਹਨ ਬੰਦ ਹੋ ਜਾਣਾ ਇਸ ਕਰਕੇ ਆਲਾ ਲੋਹੇ ਦਾ ਦਰਵਾਜ਼ਾ ਜਿਹਨ ਜਦੋਂ ਬਰਫੀ ਮੁਕੰਮਲ ਹੋ ਗਈ ਤਾਂ ਅਸੀਂ ਇੱਥੋਂ ਜਿਹਨ ਰੱਖਣਾ ਪਿੱਛੇ ਫਸਲਾਂ ਵਾਲਾ ਕਿਉਂਕਿ ਇੱਥੋਂ ਜਿਹਨ ਫਿਰ ਡੰਗਰ ਵਗੈਰਾ ਵੀ ਸਾਡੀ ਦਿਲ ਆ ਜਦੋਂ ਬਰਫੀ ਵਗੈਰਾ ਮੁਕੰਮਲ ਹੋ ਗਈ ਨਾ ਤਾਂ ਇੱਥੇ ਜਿਹਨ ਕਰਕੇ ਇੱਕ ਛੱਪਰ ਵਗੈਰਾ ਜਿਹਨ ਇਸ ਸੰਤ ਬਣਾ ਲਵਾਂਗੇ ਜਾਂ ਉਸ ਸੰਤ ਕੋਈ ਛੱਪਰ ਵਗੈਰਾ ਜਿਹਨ ਬਣਾ ਕੇ ਇਹਨਾਂ ਦੋ ਵਗੈਰਾ ਦਾ ਨਿਜ਼ਾਮ ਕਿਤਾਬ ਅਤੇ ਕੋਈ ਡੰਗਰ ਜਿਹਨ ਰੱਖਾਂਗੇ ਕਿਉਂਕਿ ਜਿਤਨਾ ਇੱਕ ਦੁੱਧ ਦਾ ਜਿਹਨ ਖਰਚਾ ਹੈ ਨਾ ਉਸ ਨਾਲ ਹਾਫ ਖਰਚਾ ਵੀ ਨਹੀਂ ਆਉਣਾ ਪੱਠਿਆਂ ਦਾ ਵੀ ਮੱਝ ਜਿਹੜੀ ਨਾ ਕੋਈ ਰੱਖ ਲਵਾਂਗੇ ਜ਼ਿਆਦਾ ਮਹਿੰਗੀ ਨਾ ਰੱਖਾਂਗੇ ਮਤਲਬ ਕਿ ਜਿੰਦਾ ਇੱਕ ਟਾਈਮ ਜਿਹਨ ਦੁੱਧ ਦੋ ਤਿੰਨ ਕਿਲੋ ਜਿਹਨ ਹੋਵੇ ਅਤੇ ਸ਼ਾਮ ਦਾ ਹੀ ਦੋ ਤਿੰਨ ਕਿਲੋ ਹੋਵੇ ਉਹ ਵਾਲੀ ਜਿਹੜੀ ਸਸਤੀ ਜੀ ਮੱਝ ਜਿਹੜੀ ਨਾ ਰੱਖ ਲਵਾਂਗੇ ਨਾ ਤਾਂ ਕਿ ਦੁੱਧ ਦਾ ਬੱਚਿਆਂ ਦਾ ਜਿਹੜਾ ਖਰਚਾ ਖਤਮ ਹੋ ਜਾਵੇਗਾ ਲੇਕਿਨ ਉਦੋਂ ਕਰਾਂਗੇ ਜਦੋਂ ਜੀ ਆਹ ਚੱਕ ਕੇ ਦੇਣ ਮਾਂ ਨੂੰ ਕਿਉਂਕਿ ਜਿਸ ਦੇ ਨਾਲ ਦੀਵਾਰਾਂ ਵਗੈਰਾ ਉੱਚੀਆਂ ਹੋ ਗਈਆਂ ਨਾ ਉਦੋਂ ਮੱਝ ਜਿਹੜੀ ਨਾ ਰੱਖਾਂਗੇ ਤਾਂ ਦਰਵਾਜ਼ਾ ਜਿਹੜਾ ਪਿੱਛੇ ਦਾ ਇਸ ਵਜ੍ਹਾ ਤੋਂ ਜਿਹੜਾ ਦਰਵਾਜ਼ਾ ਹੈ ਜਿਹੜਾ ਨਾ ਹੀ ਕਿਧਰੇ ਮੈਂ ਲਾ ਰਿਹਾ ਕਿਉਂਕਿ ਛੋਟਾ ਦਰਵਾਜ਼ਾ ਪਿੱਛੇ ਰੱਖਣ ਦੀ ਫਾਇਦਾ ਕੋਈ ਨਹੀਂ ਕਿਉਂਕਿ ਪੱਠੇ ਵਗੈਰਾ ਜਦੋਂ ਬੰਦਾ ਲੈ ਆਉਂਦਾ ਨਾ ਸਿਰ 'ਤੇ ਵੱਡੀ ਪੰਡ ਹੁੰਦੀ ਪੱਠਿਆਂ ਦੀ ਤਾਂ ਕਿ ਦਰਵਾਜ਼ਾ ਲੱਥਾ ਹੋਵੇ ਤਾਂ ਬੰਦਾ ਅੰਦਰ ਹੀ ਜਿਹੜਾ ਚਲਾ ਆਵੇ ਇਸ ਕਰਕੇ ਦਰਵਾਜ਼ਾ ਜਿਹੜਾ ਅਸੀਂ ਉੱਥੇ ਲਾਉਣਾ ਔਰ ਸ਼ਨਾਜ਼ ਵੀ ਧੋਂਦੀ ਪਈ ਆ ਹੁਣ ਬਰਤਨ ਚਲੋ ਠੀਕ ਹੋ ਗਿਆ ਅੱਛਾ ਰੋਟੀ ਖਾਣੀ ਕੀ ਹੈ ਸਾਗ ਚਲੋ ਸ਼ੋਰ ਨਾ ਕਰੋ ਹਾਂ ਕਿਉਂਕਿ ਸ਼ਾਮ ਨੂੰ ਅਸੀਂ ਲੇਟ ਹੀ ਕਾਫੀ ਕੱਲ ਆਇਆ ਸੀ ਠੀਕ ਹੋ ਗਿਆ ਔਰ ਮੈਨੂੰ ਵੀ ਅੱਜ ਸ਼ਹਿਰ ਕੰਮ ਕਾਫੀ ਸਾਰਾ ਬਣ ਜਾਣਾ ਕਿਉਂਕਿ ਇਹ ਵਾਲੀ ਸੀਮੈਂਟ ਵੀ ਜਿਹੜੀ ਨਾ ਬਨੇਲੇ ਵਾਸਤੇ ਉਹ ਵੀ ਲੈਣੀ ਜਿਹੜਾ ਮਤਲਬ ਕਿ ਜਿਹੜਾ ਛੱਤ ਦਾ ਬਨੇਲਾ ਬਣਾਇਆ ਸੀ ਨਾ ਤਾਂ ਤੋੜ ਤਿੱਕਰ ਜਿਹੜਾ ਦਾਗ ਜਿਹਾ ਬਣ ਗਿਆ ਕਿਉਂਕਿ ਥੱਲੋ ਜਿਹੜਾ ਵਾਈਟ ਕਲਰ ਦਾ ਜਿਹੜਾ ਉਪਰੀ ਸਾਈਡ ਤੋਂ ਜਿਹੜਾ ਉਹ ਸੀਮੈਂਟ ਕਲਰ ਦਾ ਸਭ ਜਿਹਾ ਇਸ ਕਰਕੇ ਜਿਹੜਾ ਵਾਲੀ ਸੀਮੈਂਟ ਜਿਹੜੀ ਨਾ ਤਕਰੀਬਨ 3 ਕਿਲੋ ਜਿਹੜੀ ਨਾ ਸੀਮੈਂਟ ਲੈਣੀ ਆ 3 ਕਿਲੋ ਜਿਹੜੀ ਸੀਮੈਂਟ ਮਿਲਣੀ ਆ 150 ਦੀ ਉਹ ਸੀਮੈਂਟ ਵਾਈਟ ਲਿਆ ਕੇ ਅਤੇ ਐਵੇਂ ਜਿਹੜਾ ਪੌੜੀ ਨਾਲ ਸਾਰੇ ਬਨੇਲੇ ਨੂੰ ਜਿਹੜਾ ਕਲਰ ਕਰ ਦੇਵਾਂਗੇ ਤਾਂ ਕਿ ਜਿਹੜਾ ਸਾਰਾ ਇੱਕੋ ਜਿਹਾ ਮੈਚ ਹੋ ਜਾਵੇਗਾ ਫਿਰ ਜਿਹੜਾ ਜੋੜ ਮਹਿਸੂਸ ਨਹੀਂ ਹੋਵੇਗਾ ਹੁਣ ਤਾਂ ਜਿਹੜਾ ਜੋੜ ਜਿਹਾ ਮਹਿਸੂਸ ਹੋ ਰਿਹਾ ਨਾ ਥੱਲੋ ਵਾਈਟ ਉੱਪਰੋਂ ਇਸ ਕਰਕੇ ਬੁਰਾ ਜਿਹਾ ਲੱਗ ਰਿਹਾ ਤਾਂ ਕਰਕੇ ਸਾਰੀ ਜਿਹੜੀ ਨਾ ਵਾਲੀ ਸੀਮੈਂਟ ਵੀ ਨਾਲ ਜਿਹੜੀ ਨਾ ਇਹ ਵੀ ਲੈ ਆਵਾਂਗਾ ਔਰ ਦੂਸਰੀ ਬਲੈਕ ਸੀਮੈਂਟ ਜਿਹੜੀ ਨਾ ਉਹ ਵੀ ਲੈਣੀ ਆ ਮਤਲਬ ਕਿ ਦੂਸਰੀ ਸੀਮੈਂਟ ਮਸਾਲਾ ਬਣਨ ਵਾਲੀ ਸਿੰਕ ਨੂੰ ਜਿਹੜੀ ਨਾ ਉਹ ਵੀ ਲਾ ਲਵਾਂਗੇ ਇਸੇ ਤਰ੍ਹਾਂ ਛੋਟੀ ਛੋਟੀ ਚੀਜ਼ਾਂ ਹੈ ਤਾਂ ਕਾਫੀ ਜ਼ਿਆਦਾ ਹੈ ਅਤੇ ਜਦੋਂ ਮੈਂ ਸ਼ਹਿਰ ਜਾਂਦਾ ਨਾ ਅਤੇ ਸਾਰੀਆਂ ਚੀਜ਼ਾਂ ਜਿਹੜੀ ਨਾ ਮੈਂ ਬੋਲਿਆ ਨਾ ਅੱਧੀਆਂ ਚੀਜ਼ਾਂ ਲੈ ਆਉਂਦਾ ਅੱਧੀਆਂ ਚੀਜ਼ਾਂ ਜਿਹੜੀ ਨਾ ਮੈਂ ਬੋਲ ਕੇ ਆ ਜਾਂਦਾ ਲੇਕਿਨ ਇਸ ਵੇਖੀ ਜਿਹੜਾ ਤਕਰੀਬਨ ਜਿਹੜਾ ਇਹ ਦੋ ਕਿਸਮ ਦੀ ਸੀਮੈਂਟ ਵੀ ਜਿਹੜੀ ਨਾ ਦੋ ਦੋ ਤਿੰਨ ਤਿੰਨ ਕਿਲੋ ਲੈਣੀ ਆ ਅਤੇ ਦੂਸਰਾ ਉਹ ਕੜੀਆਂ ਵਾਲਾ ਵੀ ਅਤੇ ਉਹ ਚਾਦਰ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਿਹਨ 'ਚ ਰੱਖ ਕੇ ਲਿਖ ਕੇ ਪਰਚੀ ਮੈਂ ਜੇਬ ਵਿੱਚ ਪਾ ਕੇ ਜਾਵਾਂਗਾ ਤਾਂ ਕਿ ਜਿਹੜੀ ਨਾ ਮੈਂ ਕੋਈ ਚੀਜ਼ ਜਿਹੜੀ ਨਾ ਭੁੱਲਾਂ ਨਾ ਔਰ ਅੱਜ ਮੌਸਮ ਵੀ ਜਿਹੜਾ ਨਾ ਪਹਿਲੇ ਨਾਲ ਥੋੜ੍ਹਾ ਬਹੁਤਾ ਸਾਫ਼ ਆ ਕਿਉਂਕਿ ਦੁੱਧ ਜਿਹੀ ਇੰਨੀ ਜ਼ਿਆਦਾ ਕੋਈ ਨਹੀਂ ਆ ਮੈਂ ਕਿ ਪਿੰਡ ਜਿਹੜਾ ਨਾ ਇਹ ਦਿਖਾ ਦੇਈਏ ਔਰ ਕਿੰਨਾ ਪਿਆਰਾ ਲੱਗ ਰਿਹਾ ਕਿਉਂਕਿ ਪਹਿਲੇ ਜਿਹੜੇ ਦੁੱਧ 'ਚ ਕੋਈ ਚੀਜ਼ ਜਿਹੜੀ ਨਾ ਨਜ਼ਰ ਹੀ ਨਹੀਂ ਆਉਂਦੀ ਆਈ ਲੇਕਿਨ ਅੱਜ ਬਹੁਤ ਹੀ ਪਿਆਰਾ ਲੱਗ ਰਿਹਾ ਪਿੰਡ ਔਰ ਨੁਮਾਨ ਵੀ ਜਿਹੜਾ ਨਾ ਬੂਟੇ 'ਤੇ ਜਿਹੜਾ ਨਾ ਬੀਜ ਲਾ ਰਿਹਾ ਮਿਲਿਆ ਨੁਮਾਨ ਕੋ ਬੀ ਹਾਂ ਇੱਧਰ ਵੀ ਖੜੇ ਨਹੀਂ ਕਾਫੀ ਸਾਰੇ ਹੈ ਹਲੇ ਵੀ ਉਹ ਥੱਲੇ ਡਿੱਗ ਗਏ ਇੱਕ ਮਿਲਿਆ ਜੀ ਥੱਲੇ ਡਿੱਗੇ ਨਹੀਂ ਇੱਥੇ ਹੀ ਇੱਧਰ ਹੋਰ ਵੀ ਆਉਣੇ ਨੇ ਕਾਫੀ ਦਿਨ ਹੋ ਗਏ ਨਾ ਅਸੀਂ ਜਿਹੜਾ ਬੀਜ ਉਤਾਰਿਆ ਹੀ ਕੋਈ ਨਹੀਂ ਇੱਧਰ ਵੀ ਜਿਹੜੇ ਨਾ ਕਾਫੀ ਸਾਰੇ ਜਿਹੜੇ ਨਾ ਲੱਗੇ ਖੜੇ ਉਹ ਨੁਮਾਨ ਜਿੰਨਾ ਬੀਜ ਇਕੱਠਾ ਹੋ ਗਿਆ ਨਾ ਤਾਂ ਮਾਸ਼ਾਅੱਲਾ ਪੂਰਾ ਬਾਗ ਲੱਗ ਜਾਵੇਗਾ ਐਵੇਂ ਨਾ ਉਹ ਦੇਖੀ ਥੱਲੇ ਨੇ ਡਿੱਗ ਜਾ ਜਾ ਅੰਮੀ ਤੇਰੀ ਬੁਲਾਉਂਦੀ ਪਈ ਇੱਧਰ ਨੁਮਾਨ ਹੈ ਤਾਂ ਬੀਜ ਬਹੁਤ ਖੜਾ ਮੈਂ ਇਕੱਠੇ ਕਰਨਾ ਆ ਜਾ ਤੂੰ ਹੋਰ ਉਹਦੇ ਸਾਈਡ ਵੱਲ ਜਿਹੜਾ ਜਾਂਦੇ ਹਾਂ ਉਹਦੇ ਸਾਈਡ ਵੱਲ ਜਿਹੜਾ ਬੀਜ ਬਹੁਤ ਜ਼ਿਆਦਾ ਖੜਾ ਔਰ ਅਨਾਰ ਵੀ ਜਿਹੜੇ ਨਾ ਮੇਰੇ ਰੁਕ ਗਏ ਨੇ ਇੱਥੇ ਹੀ ਅੱਗੇ ਜਿਹੜੇ ਨਾ ਵਧੇ ਨਹੀਂ ਨੇ ਹੋਰ ਔਰ ਇਹ ਬੀਜ ਤਾਂ ਕਾਫੀ ਸਾਰਾ ਜਿਹੜਾ ਖੜਾ ਇਸ ਸਾਈਡ ਵੱਲ ਤਾਂ ਕਿਉਂਕਿ 3-4 ਦਿਨ ਤੋਂ ਹੀ ਜ਼ਿਆਦਾ ਦਿਨ ਹੋ ਗਏ ਨੇ ਬੀਜ ਦੇਣ ਲਾਇਆ ਹੀ ਕੋਈ ਨਹੀਂ ਕਿਉਂਕਿ ਇਹ ਬੂਟਾ ਜਿਹੜਾ ਸਦਾ ਬਾਹਰ ਆ ਇਸ ਕਰਕੇ ਜਿਹੜਾ ਇਹਦਾ ਬੀਜ ਬਹੁਤ ਪਿਆਰਾ ਲੱਗਦਾ ਵੀ 12 ਮਹੀਨੇ ਹੀ ਜਿਹੜੇ ਇਸ 'ਤੇ ਫੁੱਲ ਜਿਹੜਾ ਖਿਲਦੇ ਹੀ ਰਹਿੰਦੇ ਨੇ ਉਹ ਥੱਲੇ ਡਿੱਗ ਗਏ ਇੱਕ ਇਹਦੇ ਸਾਈਡ 'ਤੇ ਨੁਮਾਨ ਹੋਰ ਵੀ ਬੀਜ ਖੜਾ ਹੋਣਾ ਕਿਧਰੇ
ਇੱਥੇ ਮੇਰੇ ਹੁਣ ਨਜ਼ਰ ਆਏ ਸੀ। ਚਲ ਆ ਜਾ ਨੁਮਾਨ ਹੈ ਬਹੁਤ, ਬਾਕੀ ਫਿਰ ਲਾ ਲਵਾਂਗੇ। ਕਾਫੀ ਸਾਰੇ ਹੋ ਗਏ ਨੇ ਨਾ, ਹਾਂ ਕਾਫੀ ਸਾਰੇ ਹੋ ਗਏ ਨੇ। ਚੱਲ ਇਹ ਰੱਖਿਆ ਔਰ ਦਣੀਆਂ ਜਿਹੜਾ ਇੱਥੇ ਸਰਦੀ ਦੀ ਵਜ੍ਹਾ ਤੋਂ ਜਿਹੜਾ ਰੁਕਿਆ ਖੜਾ। ਚਲ ਔਰ ਪਾਣੀ ਵਗੈਰਾ ਜਿਹੜਾ ਮੈਂ ਲਾਇਆ ਸੀ ਤਕਰੀਬਨ ਜਿਹੜਾ 3-4 ਦਿਨ ਹੋਏ ਨੇ ਪਾਣੀ ਲਾਇਆ ਨੂੰ, ਅਤੇ ਲੇਕਿਨ ਜਿਹੜਾ ਹੁਣ ਪਾਣੀ ਇਹਨਾਂ ਨੂੰ ਲਾਵਾਂਗੇ ਹੋਰ 3-4 ਦਿਨ ਠਹਿਰ ਕੇ। ਸ਼ਨਾਜ਼ ਵੀ ਗਰਮ ਪਾਣੀ ਕਰਕੇ ਬੱਚਿਆਂ ਦੇ ਫੀਡਰ ਜਿਹੜੇ ਨਾਲ ਧੋ ਰਹੀ ਆ। ਹਾਂ ਸਾਫ਼ ਅੱਛੇ ਹੋ ਜਾਂਦੇ ਨੇ ਗਰਮ ਪਾਣੀ ਨਾਲ, ਵੈਸੇ ਤਾਂ ਠੰਡਾ ਪਾਣੀ ਤੋਂ ਚਿਕਨਾਹਟ ਦੀ ਦੁੱਧ ਲੈਣੀ ਨਹੀਂ ਆਏ। ਠੀਕ ਹੋ ਗਿਆ। ਆਪਣਾ ਢੇਰ ਸਾਰਾ ਖਿਆਲ ਰੱਖਿਆ ਜੇ, ਦੁਆਵਾਂ 'ਚ ਯਾਦ ਰੱਖਿਆ ਜੇ। ਰੋਟੀ ਨੂੰ ਹਾਲੇ ਤੱਕ ਕਾਫੀ ਸਾਰੇ ਜਿਹੜੇ ਨਾ ਲੇਟ ਆ, ਮੈਂ ਚੱਲਿਆ ਦੁਕਾਨ ਖੋਲ੍ਹਣ, ਦੁਕਾਨ ਖੋਲ੍ਹਣਾ ਰੋਟੀ ਜਿਹੜੇ ਨਾ ਉੱਥੇ ਜਿਹੜੇ ਨਾ ਪਹੁੰਚਾ ਦੇਣ, ਅਤੇ ਇਨਸ਼ਾਅੱਲਾ ਇਹਨਾਂ ਦੁਆਵਾਂ ਦੇ ਨਾਲ ਦੇ ਇਜਾਜ਼ਤ। ਅੱਲਾ ਹਾਫਿਜ਼।